ਮੇਂ ਲੱਗਿਆ ਜਲੂਸ ਕੱਢਣ ਨਾਲੇ ਸਾਡਾ ਨਾਲੇ ਆਪਦਾ ਇਹਦਾ ਬੈਠਿਆ ਬੇੜਾ ਤੈਨੂੰ ਕਿਹਾ ਸੀ ਨਾ ਪਰੌਣੇ ਨੂੰ ਘੱਟ ਪਲਾਈ ਉਹ ਮੈਂ ਕਦੋਂ ਪਈ ਆ ਪਤਾ ਨਹੀਂ ਸਾਲਾ ਕਿੱਥੋਂ ਡੱਪ ਕੇ ਆ ਗਿਆ ਓਏ ਗਾਲ ਕਿਹਨੇ ਕੱਟਿਆ ਪਰੌਣੇ ਨੂੰ ਓਏ ਫੂਕ ਦੂੰ ਅੱਗ ਲਾ ਦੂੰ ਮੈਂ ਓਏ ਗਵਾਂਡੀਓ ਆ ਦੇਖ ਲੋ ਆ ਗਿਆ ਛਿੰਦੋ ਦਾ ਪਰੌਣਾ ਓ ਛੋਟੀ ਭੈਣ ਦੀ ਓਏ ਉਹ ਪਰੌਣਾ ਉਹ ਬੇ ਪੁੱਤ ਚੁੱਪ ਕਰ ਜਾ ਬੈਠ ਆਰਾਮ ਨਾਲ ਬੈਠ ਉਹ ਬੈਠ ਕੇ ਕੀ ਗੱਲ ਹੋਈ ਹੈ ਹੁਣ ਤੂੰ ਚੁੱਪ ਕਰਦਾ ਕਿ ਨਹੀਂ ਆ ਕਰ ਜਾਊਗਾ ਕਰ ਜਾਊਗਾ ਤੂੰ ਆਪਦਾ ਕੰਮ ਕਰ ਉਹ ਉਹ ਪਰੌਣੇ ਉਹ ਆਰਾਮ ਨਾਲ ਬੈਠ ਕੇ ਪੀ ਲੈ ਮੈਂ ਗਲਾਸ ਲੈ ਕੇ ਆਉਂਦਾ ਓ ਗੱਲ ਤਾਂ ਸੁਣ ਆਰਾਮ ਨਾਲ ਪੀ ਤੂੰ ਓਏ ਮੈਂ ਤੁਹਾਡਾ ਜਲੂਸ ਕੱਢੂ ਹੁਣ ਤੁਸੀਂ ਦੇਖੀ ਜਾਇਓ ਉਹ ਦਾਰੂ ਡੋਲ ਲੇਗਾ ਬੈਜਾ ਛਿੰਦੋ ਤੂੰ ਸਾਵੇਂ ਇਹਨੂੰ ਸਾਡੇ ਤਾਂ ਕਾਬੂ ਨਹੀਂ ਆਉਂਦਾ ਤੂੰ ਕਰ ਠੀਕ ਇਹਨੂੰ ਕਿੱਥੇ ਚੱਲਿਆ ਮਰਜੇ ਬੇ ਬੈਜਾ ਪੁੱਤ ਉਹ ਬੈਜਾ ਭਾਈ ਮੈਂ ਲਿਆਉਣਾ ਤੇਰੇ ਵਾਸਤੇ ਗਲਾਸ ਫਿਰ ਆਪਾਂ ਬੈਠ ਕੇ ਪੱਗ ਲਾਉਂਦੇ ਹਾਂ ਹਾਂ ਲੈ ਤੂੰ ਸਵਾਲ ਪੁੱਤੇ ਨੂੰ ਹੈ ਮੈਂ ਜਾਣਾ ਨਾਲੇ ਮੈਂ ਲਿਆਉਣਾ ਮੁਰਗਾ ਤੱਤਾ ਕਰਕੇ ਹੈ ਨਾਲੇ ਰੋਟੀ ਖਵਾ ਦੇਵਾਂਗੇ ਨਾਲੇ ਬੋਤਲ ਚੱਕ ਦੋ ਇਹਦੇ ਕਿਤੇ ਡੋਲ ਡੋਲ ਲੈ ਬਹੁਤ ਮਹਿੰਗੀ ਆਈ ਹੈ ਪ੍ਰਾਉਣਿਆ ਮਾਰ ਮਾਰ ਭੈਣ ਦੇ ਖਸਮ ਤੇ ਆ ਲੈ ਜਾ ਬਾਟਾ ਹੋਰ ਮਾਰ ਹਾਂ ਓ ਭੂਆ ਹਾਂ ਪਵਾਤੀ ਲੜਾਈ ਨਾ ਟਲੀ ਹਾਂ ਮੈਂ ਤਾਂ ਲੋਕਾਂ ਦੇ ਘਰਾਂ 'ਚ ਲੜਾਈ ਆਈ ਪਵਾਉਂ ਜਦੋਂ ਲੋਕ ਨਹੀਂ ਹਟਦੇ ਹੈਗੇ ਮੈਂ ਵੀ ਨਹੀਂ ਹਟਦੀ ਫਿਰ ਬੇ ਪ੍ਰਾਉਣਿਆ ਚੱਕ ਦੇ ਬਾਹਰ ਚੋਂ ਰੂੜੀ ਮੇਰੇ ਕਾਥੋਂ ਪੈਣਗੀਆਂ ਬੇ ਜਿਹੜਾ ਲੋਕਾਂ ਦੇ ਘਰਾਂ ਚ ਅੱਗ ਲਾਉਂਦਾ ਨਾ ਉਹਦੇ ਪੱਕੀਆਂ ਹੀ ਪੈਂਦੀਆਂ ਹੁੰਦੀਆਂ ਨੇ ਹਾਏ ਬੇ ਦੇਖਿਆ ਭੂਆ ਮੈਂ ਤੈਨੂੰ ਕੀ ਕਿਹਾ ਤੀ ਤੇਰੇ ਪੈਣਗੀਆਂ ਕਿਹੜਾ ਦੀ ਭੈਣ ਦਾ ਖਸਮ ਮੇਰੇ ਜੁੱਤੀ ਮਾਰੀ ਜੀ ਨੇ ਸਾਹਮਣੇ ਆਓ ਮੇਰੇ ਕੇਰਾਂ ਬੂ ਮਰ ਗਈ ਵੇ ਮੈਂ ਤਾਂ ਉਹ ਕਹਿੰਦੀ ਤੀ ਮੈਨੂੰ ਲੱਗਦਾ ਬਿੱਲੂ ਸ਼ਾਹ ਭੱਜਣਾ ਪਊ ਪੈਂਦੀਆਂ ਚ ਕੋਈ ਨਹੀਂ ਖੜਦਾ ਬੇ ਬਿੱਲੂ ਬਾਈ ਮੈਨੂੰ ਤਾਂ ਲੈ ਜਾ ਬੇ ਮੈਨੂੰ ਤਾਂ ਭੂਆ ਰੱਬ ਹੀ ਲੈ ਕੇ ਜਾਊ ਬੇ ਮੈਨੂੰ ਤਾਂ ਲੈ ਜਾ ਬੇ ਬੋਤਲ ਦੇ ਦੇ ਤੁਹਾਡੀ ਭੈਣ ਨੂੰ ਨਾ ਤੇਰੀ ਉਤਰੀ ਨੀ ਹਲੇ ਰਾਤ ਵਾਲੀ ਕੀ ਹੋਇਆ ਦਿਨ ਚੜ ਗਿਆ ਨਾ ਨਾ ਤੇਰੇ ਲਈ ਕਿੱਥੇ ਚੜਿਆ ਦਿਨ ਚੱਲ ਉੱਠ ਕੇ ਤਿਆਰ ਹੋ ਪਿੰਡ ਜਾਣਾ ਘਰੇ ਹਲੇ ਕੱਲ ਤਾਂ ਆਇਆ ਹੁਣੇ ਕੀ ਹੋਇਆ ਜਾਣ ਨੂੰ ਨਾ ਰਾਤ ਜਲੂਸ ਥੋੜਾ ਕੱਢਿਆ ਕਦੇ ਥੱਲੇ ਲੈਟਦਾ ਸੀ ਕਦੇ ਲਲਕਾਰੇ ਮਾਰਦਾ ਸੀ ਸਾਰਾ ਆਂਢ ਗੁਆਂਢ ਕੋਠੇ ਤੇ ਖੜ ਖੜ ਦੇਖਦਾ ਸੀ ਤੇਰਾ ਤਮਾਸ਼ਾ ਮੈਂ ਕਾਹਨੂੰ ਪੀਂਦਾ ਸੀ ਯਾਰ ਉਹ ਸਾਲੀ ਬੀਬੋ ਭੂਆ ਪਿਆ ਗਈ ਮੈਨੂੰ ਧੱਕੇ ਨਾਲ ਹੈਂ ਤੈਨੂੰ ਭੂਆ ਨੇ ਦਾਰੂ ਪਿਆਈ ਸੀ ਹੋਰ ਬਾਪੂ ਦੇ ਆਉਣ ਤੱਕ ਦਾ ਕੰਮ ਸੈੱਟ ਹੋ ਗਿਆ ਸੀ ਲੈ ਉਧਰ ਬੇਬੇ ਨੇ ਨਾ ਬਾਪੂ ਦਾ ਜੀਣਾ ਹਰਾਮ ਕਰ ਰੱਖਿਆ ਪਰੌਣੇ ਨੂੰ ਦਾਰੂ ਤੂੰ ਪਿਆਈ ਸੀ ਉਹ ਮੈਨੂੰ ਲੱਗਦਾ ਫੇਰ ਲੜ ਪਏ ਹੋ ਛਿੰਦੋਆ ਦੇਖੀਏ ਚੱਲ ਆ ਉਹ ਮੇਰਾ ਯਕੀਨ ਵੀ ਕਰ ਮੈਂ ਨਹੀਂ ਪਲਾਈ ਪਰੌਣੇ ਨੂੰ ਮੈਂ ਤੈਨੂੰ ਕਿਹਾ ਤਾ ਨਾ ਜੈ ਖਾਣੀ ਦਿਆ ਕਿ ਪਰੌਣੇ ਨਾ ਪਲਾਈ ਪਰ ਤੂੰ ਨਹੀਂ ਟਲਿਆ ਹੈਗਾ ਤੂੰ ਨਹੀਂ ਟਲਿਆ ਹੈਗਾ ਮੈਂ ਤੈਨੂੰ ਕਿੰਨੀ ਵਾਰੀ ਕਹਿ ਹਟਿਆ ਮੇਰੇ ਆਉਣ ਤੋਂ ਪਹਿਲੇ ਡੱਕੀ ਬੈਠਾ ਦਿਓ ਹਟ ਜਾ ਯਾਰ ਕਿਉਂ ਮਾਰੀ ਜਾਂਦੇ ਬੇਬੇ ਕੀ ਹੋਇਆ ਕਿਉਂ ਐਵੇਂ ਰੌਲਾ ਪਾਇਆ ਉਹ ਪਰੌਣੇ ਉਹ ਤੂੰ ਹੀ ਸਮਝਾ ਤੇਰੀ ਮਾਂ ਨੂੰ ਬਈਆ ਮੈਂ ਤੈਨੂੰ ਦਾਰੂ ਕਦੋਂ ਪਿਆਈ ਆ ਉਹ ਨਾ ਨਾ ਬਾਪੂ ਨੇ ਨਹੀਂ ਪਿਆਈ ਮੈਨੂੰ ਦਾਰੂ ਮੈਨੂੰ ਤਾਂ ਦਾਰੂ ਭੂਆ ਨੇ ਪਿਆਈ ਆ ਲੈ ਸੁਣ ਲਾ ਅੱਛਾ ਉਹ ਮਿਸਨੀ ਦਾ ਕੰਮ ਹੈ ਕੋਈ ਨਾ ਆਉਣ ਦੇ ਮੈਂ ਦੱਸਦੀ ਉਹਨੂੰ ਪਤਾ ਮੈਂ ਤੋੜ ਦਿੱਤੀ ਲੱਤਾਂ ਓਹੋ ਨਾ ਨਾ ਲੱਤਾਂ ਕਾਹਨੂੰ ਤੋੜਦੇ ਨੇ ਵਿਚਾਰੀ ਦੀਆਂ
बजुर्ग ती भी हैगी है ऊ भी बेचारी सेवा पानी वधिया कर देंदी है। ये तो यार मेरे ते आ चढ़दी है। चल कोई ना बापू गुस्सा नहीं करे कर दे आ जा आपा बारे बहने चल आ जा नहीं तो इतने होर कंजरखाना होगा। चल कुड़िए अब पानी पुनी पिला तेरी मां नूं ठंडी कर एवं चढ़ी रहती है। कोई ना बापू बेबे तू भी ना एवं रौला पा के बह जानी है पहला पूरी गल सुनता लिया कर। चल अंदर चल पानी पी ला। पुआ हाँ चरना नहीं दींदा गया होया किते सिंधु दा प्रणवा है रात दा रात दा करता दी टाइट रात दा सारेयां दा जूत पढ़ा गोया हुणा पे मैं तो बड़ा सवाद आउंदा जो लोकां दे घर दे लड़ाई हुंदी आ। अच्छा अद्धे पिंड च स्यापे तेरे पवाए होए ने। हाँ बच के रही हुण तू बे ओ कास तों बिड़का लैंदे फिरदे ने कुट्टणगे तैनू बहुत पूरा बड़ा गाहू तेरा ले तेरी बेबू मैं भजाई थी। ओह नो तैं की कर लिया मेरा हुण